ਉੱਥੇ ਗੁਰੂ ਜੀ ਦੀ ਆ ਰਹੇ ਉਹ ਮੈਨੇਜ ਕਰ ਰਹੇ। ਪਿਛਲੀ ਵਾਰ 10,000 ਪਲੱਸ ਸੰਗਤ ਸੀ ਅਤੇ ਵਾਪਸੀ 'ਚ ਮੈਂ ਸੰਗਤ ਨੂੰ ਪੁੱਛਿਆ ਕਈਆਂ ਨੂੰ ਕਿੰਨੀ ਕੁ ਸੰਗਤ ਸੀ, ਉਹ ਕਹਿੰਦੇ 400-500 ਹੋਏਗੀ। ਇਹ ਮੈਨੇਜਮੈਂਟ ਹੈ, ਕੋਵਿਡ ਦੇ ਨੋਰਮਸ ਹੈ, ਉਹ ਇੱਦਾਂ ਮੈਨੇਜ ਕਰਦੇ ਆ ਕਿ ਵੀ ਅੰਦਰ ਕਰਾਊਡ ਨਾ ਹੋਵੇ, ਸਰਕਾਰ ਦੇ ਨਿਯਮ ਟੁੱਟਣ ਨਾਲ। ਤੈਅ ਗੁਰੂ ਮਹਾਰਾਜ ਕਰਦੇ ਜਿੱਦਾਂ ਆਪਾਂ ਪਹੁੰਚਣਾ, ਜਿਹੜੀ ਸੰਗਤ ਪਹਿਲੇ ਪਹੁੰਚੇਗੀ, ਬੱਸਾਂ ਕਿੱਥੇ ਹੋਰ ਖੜੀਆਂ ਹੁੰਦੀਆਂ, ਕਾਰਾਂ ਦੇ 4-5 ਪੁਆਇੰਟ ਹੈ, ਅੱਗੇ ਕਮਿਊਨੀਕੇਸ਼ਨ ਹੁੰਦੀ ਹੈ ਕਿ ਇੰਨੀ ਸੰਗਤ ਨਿਕਲ ਗਈ, ਇੰਨੀ ਆ ਜਾਓ। ਅਤੇ ਜੇ ਕਿਸੇ ਨੂੰ ਦੁੱਖ ਤਕਲੀਫ ਕਸ਼ਟ ਪਿਆ ਵੀ ਨਾ ਜੀ, ਉਹ ਤੁਹਾਡੇ ਦੁੱਖ ਕੱਢਣਗੇ। ਜੈ ਗੁਰੂ ਜੀ, ਲਵ ਯੂ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। जय गुरु जी, गुरु जी के चरणों में कोटि कोटि प्रणाम। आज की डुगरी यात्रा गुरु जी निवास चंडीगढ़ से और एक बद्दी प्राइवेट सत्संग के लिए यात्रा शुरू होने लगी है। गुरु जी की रहमत से, गुरु जी के हुक्मों के अनुसार इसमें गुरु जी ने कई एहसास कराए और कई सत्संग करवाए कि पहले भी मैं, हुन भी मैं और अगे भी मैं, ऐ सत्संग दे विच सबनों एहसास आएगा। संगत जी, ऐ सारा कुछ कोई प्लैंड नहीं सी, कोई कुछ नहीं सी, सारा कुछ इंस्टेंट हो रहा है जो गुरु जी करवा रहे हैं। ਹਜੇ ਮੈਂ ਨਹਾ ਕੇ ਨਿਕਲਿਆ ਹੀ ਸੀ ਅਤੇ ਸੰਗਤ ਜੀ ਦਾ ਫੋਨ ਆ ਗਿਆ ਕਿ ਅਸੀਂ 7 ਵਜੇ ਹੀ ਪਹੁੰਚ ਗਏ। ਹੁਣ ਮੈਂ ਆਪ ਜੀ ਨੂੰ ਉਹ ਸੰਗਤ ਨਾਲ ਦੀਦਾਰ ਕਰਵਾਉਂਦਾ ਵਾਂ। ਜੈ ਗੁਰੂ ਜੀ ਆਂਟੀ, ਜੀਰਕਪੁਰ ਸੇ ਕੌਣ ਥੇ? ਆਸ਼ੀਮਾ ਗੀਤਾ, ਯੇ ਮੇਰਾ ਬੇਟਾ। ਅੱਛਾ, ਆਪਸੇ ਪਹਿਲੇ ਸੀਟ ਬੁੱਕ ਨਹੀਂ ਹੋਈ ਥੀ ਨਾ ਮੇਰੇ ਖਿਆਲ? ਹਾਂ, ਰਾਤ ਕੋ ਆਪਣੀ ਬਾਤ ਹੈ। ਫੋਨ ਪੇ ਬਾਤ ਹੋਈ ਥੀ। ਆਪਕੋ ਕਿਤਨੇ ਵਜੇ ਕਾ ਟਾਈਮ ਦਿਆ? ਸਾਡੇ ਪਰ ਆਂਟੀ, ਇਹ ਮੈਂ ਨਹੀਂ ਡਿਸਾਈਡ ਕਰਤਾ, 8:30 ਕਾ ਹੁਆ ਥਾ ਤੋ ਆਪ ਆ ਗਏ। ਚਲੋ, ਮੈਨੇ ਆਪਕੋ ਨੀਚੇ ਬਿਠਾ ਲਿਆ, ਠੀਕ ਹੈ ਆਂਟੀ? ਮੈਂ ਉਸ ਵਕਤ ਨਹਾ ਕੇ ਨਿਕਲਾ ਥਾ, ਅਭੀ ਮੈਨੇ ਆਂਟੀ ਪਗੜੀ ਵੀ ਨਹੀਂ ਬਾਂਧੀ, ਠੀਕ ਹੈ? ਔਰ ਜੋ ਕੁਛ ਕਰਵਾਤੇ ਹੈ ਗੁਰੂ ਜੀ ਕਰਵਾਤੇ ਹੈ। ਤੋ ਆਪਕਾ ਫੋਨ ਵੀ ਆਇਆ ਸੁਬਹ, ਅਤੇ ਇਹ ਸੇਵਾਦਾਰ ਅੰਕਲ ਲਾਸਟ ਟਾਈਮ ਗਏ ਥੇ, ਤੋ ਬਾਕੀ ਗੁਰੂ ਜੀ ਕਰਵਾਤੇ। ਅਬ ਗੁਰੂ ਜੀ ਨੇ ਨਾ ਮੇਰੇ ਕੋ ਜਬ ਮੈਂ ਇਹ ਪਟਕਾ ਸਿਰ ਪੇ ਬਾਂਧ ਰਹਾ ਥਾ ਤੋ ਮਨ ਮੈਂ ਅਹਿਸਾਸ ਦਿਲਾਇਆ ਕਿ ਗੁਰੂ ਜੀ ਨੇ ਆਪਕੋ 7 ਵਜੇ ਕਿਉਂ ਭਜਵਾਇਆ, ਕਿ ਜੋ 7:30 ਵਜੇ ਭੋਗ ਲੱਗਣਾ ਥਾ ਨਾ ਜੀ ਗੁਰੂ ਜੀ ਕਾ, ਆ ਸੰਗਤ ਕੇ ਲੀਏ ਦੁੱਧ ਪ੍ਰਸ਼ਾਦ ਔਰ ਪਕੌੜਾ, ਬ੍ਰੈਡ ਪਕੌੜਾ, ਉਹ ਗੁਰੂ ਜੀ ਨੇ ਆਦੇਸ਼ ਦਿਆ ਕਿ ਆਪ ਲਗਾਈਏ, ਤੋ ਆਪ ਭੋਗ ਲਗਾ ਲਈਏ, ਠੀਕ ਹੈ ਆਂਟੀ? ਜੈ ਗੁਰੂ ਜੀ। ਇੱਧਰ ਆਂਟੀ, ਅੰਦਰ ਅੰਦਰ, ਇੱਧਰ ਆਂਟੀ, ਇੱਧਰ। ਬੱਸਾਂ 'ਚ ਰੱਖਣੀ ਹੈ, ਇੱਥੇ ਵੀ ਰੱਖਣਾ ਚਾਹੀਦਾ।
बहुत अंकल वड्डी वाली एक ही है, वड्डी वाली भी एक ही है। प्रशाद ले गुरु मेरे गुरु आंटी बगैर प्रशाद के ना जाने दो ना आप। कोई बात नहीं, जितना लेना उतना ले लीजिए, कोई दिक्कत नहीं। उधर आ जाइए, वो बिल्कुल सामने खड़ी है।
शुक्राना मेरे गुरु जी, जय जयकार तुहाडी गुरु जी। तो मत्था टेक के ना नीचे आ जाओ, प्रसाद लै चप्पल अभी पाने लगे। डुगरी वाले नु की कर देंगे कहना नु, डुगरी वाले नु की करो। डुगरी तो अंदर जाके एक साइड हो जाना, अपन साइड हो ना, बाकी के बैठे नहीं कोई नहीं। आपने कैसे दिन कर मेरे गुरु जी, कैसे भी आप कर सकते हो, मत्था देख के नीचे आ जाओ। बस में बैठो, छोटी बस बड़ी जाना, छोटी बस आप इधर अपना फेस घुमाते रहिए। जय उत्तर मंदिर है, जय डुगरी वास्ते नहीं, बड़ी बस च बैठा आंटी, आंटी बड़ी बस च बैठा जल्दी। ਤੁਸੀਂ ਬੱਬੀ ਜਾਣਾ ਹੈ, ਤੁਸੀਂ ਉੱਤੇ ਅੱਗੇ ਚੱਪੀ ਪਾ ਕੇ ਉੱਤੇ ਮੱਥਾ ਟੇਕ ਕੇ ਨੀਚੇ ਆ ਜਾਓ। ਪ੍ਰਸ਼ਾਦ ਲੋ, ਜੈ ਗੁਰੂ ਜੀ, ਪ੍ਰਸ਼ਾਦ ਲੈ ਕੇ ਤੁਸੀਂ ਬੱਬੀ ਜਾਣਾ, ਬੱਬੀ ਪ੍ਰਸ਼ਾਦ ਲੋ, ਜੈ ਗੁਰੂ ਜੀ, ਛੋਟੀ ਵਾਸੀ ਲੈ, ਜੈ ਗੁਰੂ ਜੀ, ਜੈ ਰਾਮ। ਵੱਡੀ ਜਾਣਾ ਨਾ ਅੰਕਲ ਤੁਸੀਂ, ਹਾਂਜੀ ਛੋਟੀ ਬੱਸ ਵਿੱਚ ਮੈਂ। ਜੈ ਗੁਰੂ ਜੀ ਆਂਟੀ, ਜੈ ਗੁਰੂ ਜੀ, ਜੈ ਜੈ ਜੈ। ਜਲ ਪ੍ਰਸ਼ਾਦ ਦੋਨਾਂ ਵਾਸਤੇ ਲੈ ਲੈਣਾ, ਹਾਂ ਉੱਥੇ ਵੀ ਹੈਗਾ। ਪਹਿਲਾਂ ਤੁਸੀਂ ਲੈ ਲਓ ਪ੍ਰਸ਼ਾਦ, ਫਿਰ ਇੱਕ ਇੱਕ ਕਰਕੇ ਦੋਨੋਂ ਲੈ ਲਓ। प्रशाद ले दो जी, देखे सिंगल दे दो। हाँ हाँ दूध प्रसाद तो दो, जगह आंटी आपने डुगरी जाना है या आप तो माथा टेक नीचे आ गई प्रसाद लीजिए और छोटी बस में बैठे जाके आप यहाँ राइट हैंड साइड को जुती उतारो। जगह राइट में किसी जूते उतार के, हाँ जी हाँ जी प्रसाद लो जी, प्रसाद लो जी। आंटी अपनी गड्डी ना आ गई, मैं आंटी को भी दस रहा हूँ। आंटी जी आंटी आंटी ने ऐसे बैठी थी, कोशिश करना कि आंटी का भी बाहर ज़्यादा लंबी करती हूँ। सारी संगत की पूरी ਸੇਵਾ ਨਾਈ ਕੋਈ ਸੇਵਾ ਤੇ ਜਾਣ।
जय गुरु जी संगत जी। संगत जी ए सेवा जी है मैं नहीं कर रहा, यह परमात्मा गुरु महाराज करवा रहे हैं। मेरा ये एक जरिया बनाया, मैनू आप नहीं पता कि गुरु महाराज किदा करवा रहे। ज्यादा डिटेल च नहीं जावगा, शॉर्ट च कहूँगा। पहली अगस्त में जी पहली सेवा गई सी, ओदा एक्सपीरियंस मैं सारा शेयर किया। शेयर करने का मकसद यह नहीं सी कि कोई दिखावा करना होंदा, वो यह होंदा कि संगत को एक नॉलेज मिले कि अगली बार किदा जाना है, क्योंकि ओदा बड़ा वड्डा एक एक्सपीरियंस होया सीगा। जो कुछ करवाने गुरु जी करवाने, चाहे वह गलती है, चाहे धोखा, चाहे कोई ये अपने वालों चलाकी कर रहा है, चलाकी भी जो कर रहा है ना जी, गुरु महाराज करवाते। पहली बार सब तजर्बे तो बाद मैं एक डेमो पाई। डेमो इस करके पाई सी कि उस बहुत दिखाया सी कि किदा सीट बुक होगी, किदा होना की नहीं होना। इस बार फिर संगत जी और यह भी बेनती की सी कि जेड़ा एक बारी चले जाए अगली बारी ना जाओ। मैं संगत का नाम नहीं लवांगा। पिछली बार वाली संगत दे विचों किसी ने इधर भी बुक कर ली और बद्दी वाले पास भी अपनी सीटा बुक कर ली और फोन करता अंकल गलती ना हो गई। वो गलती उन्होंने नहीं की, गलती गुरु जी ने करवाई। गुरु जी ने पता सीगा कि भी किदी सीट रोकनी है और किनू देनी।
ਇੱਦਾਂ ਹੀ ਕਈਆਂ ਨੇ ਸੀਟਾਂ ਬੁੱਕ ਕਰ ਲਈਆਂ ਔਰ ਅੱਗੇ ਦੇਣੀਆਂ ਸ਼ੁਰੂ ਕਰਤੀਆਂ ਜੋ ਕਿ ਅੱਜ ਪਤਾ ਲੱਗਿਆ ਮੈਨੂੰ ਫੋਨ ਆਂਟੀ ਗੁਰੂ ਜੀ ਨੂੰ ਹਾਜ਼ਰ ਨਾਜ਼ਰ ਕਹਿ ਕੇ ਕਹਿ ਰਿਹਾ ਯਾਨੀ ਕਿ ਰਾਤੀ ਮੈਂ 2 ਵਜੇ ਸੁੱਤਾ ਉਸ ਤੋਂ 48 ਘੰਟੇ ਪਹਿਲੇ ਮੈਂ ਸਿਰਫ ਤਕਰੀਬਨ 36 ਘੰਟਿਆਂ ਬਾਅਦ ਅੱਧੇ ਘੰਟੇ ਲਈ ਚੱਪੀ ਲਗਾਈ ਹੋਣੀ ਮੇਰੇ ਸਿਰ ਮੱਥੇ ਤੇ ਜਿੰਨੇ ਫੋਨ ਆਏ ਮੈਂ ਫੋਨ ਆਨਸਰ ਕਰਨ ਦੀ ਕੋਸ਼ਿਸ਼ ਕੀਤੀ ਜਿਹਦਾ ਨਹੀਂ ਕਰਦੇ ਵੇਟਿੰਗ 'ਚ ਉਹਨੂੰ ਕਾਲ ਵੀ ਕੀਤੀ ਉਹ ਮੈਨੂੰ ਆਪ ਨੂੰ ਨਹੀਂ ਪਤਾ ਕਿ ਮੈਂ ਇੰਨਾ ਟਾਈਮ ਕਿੱਦਾਂ ਕਰਾਇਆ ਗੁਰੂ ਮਹਾਰਾਜ ਨੇ ਕਰਵਾਇਆ ਹੁਣ ਜੋ ਅਸੀਂ ਦੇਖ ਰਹੇ ਹਾਂ ਇਸ ਬੱਸ 'ਚ ਸੰਗਤ ਪਲੱਸ ਹੋ ਰਹੀ ਹੈ ਜਦੋਂ ਮੈਨੂੰ ਇੱਕ ਸੰਗਤ ਫੋਨ ਕਰਦੀ ਸੀ ਕਿ ਮੈਂ ਨਹੀਂ ਜਾਣਾ ਮੈਂ ਬਿਮਾਰ ਹੋ ਗਿਆ ਉਸ ਤੋਂ ਇਮੀਡੀਏਟ ਬਾਅਦ ਜਿਹਦਾ ਮੈਨੂੰ ਫੋਨ ਆਉਂਦਾ ਸੀ ਉਹ ਸੀਟ ਮੈਂ ਉਹਨੂੰ ਦੇ ਦਿੰਦਾ ਸੀ ਕਿਸੇ ਸੰਗਤ ਨੇ ਫੋਨ ਕੀਤਾ ਕਿ ਜੀ ਮੈਂ 2-3 ਨਾਮਾਂ 'ਤੇ ਕਰਾ ਲਈ ਅਤੇ ਇਹ ਮੈਂ ਹੁਣ ਅੱਗੇ ਦੇ ਰਿਹਾ ਮੈਂ ਕਿਹਾ ਸਤ ਵਚਨ ਦੇ ਦਿਓ ਗੁਰੂ ਜੀ ਨੇ ਤੁਹਾਡੇ ਤੋਂ ਬੇਈਮਾਨੀ ਜਾਂ ਤੁਸੀਂ ਕਰਾਈ ਗੁਰੂ ਜੀ ਦੇ ਹੁਕਮ ਤੋਂ ਕੋਈ ਹੁਣ ਵੀ ਸੰਗਤ ਇਹਦੇ 'ਚ ਪਲੱਸ ਲੱਗ ਰਹੀ ਹੈ ਜੋ ਵੀ ਹੁਕਮ ਹੈ ਮੈਂ ਕਈ ਸੰਗਤ ਨੂੰ ਜਿੱਦਾਂ ਮੇਰੇ ਕੋਲ ਕੈਂਸਲ ਕਰਦਾ ਸੀ ਨਾਲ ਦੀ ਨਾਲ ਅੱਗੇ ਦੇ ਦਿੰਦਾ ਸੀ ਜਿਹੜੀ ਸੰਗਤ ਬੈਠ ਗਈ ਹੈ ਕੋਈ ਗੱਲ ਨਹੀਂ ਅਸੀਂ ਇੱਕ ਗੱਡੀ ਨਾਲ ਲੈ ਜਾਵਾਂਗੇ ਉਹਦੇ 'ਚ ਲੈ ਜਾਵਾਂਗੇ ਸੰਗਤ ਜੀ ਸਿਰਫ ਇੰਨੀ ਕੁ ਬੇਨਤੀ ਹੈ ਕਿ ਬਈ ਜੋ ਕੁਛ ਕਰਾਉਂਦੇ ਹੈ ਗੁਰੂ ਮਹਾਰਾਜ ਕਰਾਉਂਦੇ ਹੈ ਆਪਸ ਦੇ ਵਿੱਚ ਅਸੀਂ ਪਿਆਰ ਨਾਲ ਲੈਣਾ ਸੀਟ ਮਿਲ ਗਈ ਕਿਹੜੀ ਮਿਲੀ ਕਿਹੜੀ ਨਹੀਂ ਮਿਲੀ ਇਹ ਮਹਾਰਾਜ ਤੈਅ ਕਰਦਾ ਕਿਹੜੀ ਸੀਟ 'ਤੇ ਸੁੱਖ ਲਿਖਿਆ ਕਿਹੜੀ 'ਤੇ ਕਸ਼ਟ ਲਿਖਿਆ ਜੇ ਕਸ਼ਟ ਲਿਖਿਆ ਤਾਂ ਮਹਾਰਾਜ ਨੇ ਤੁਹਾਡਾ ਹੋ ਸਕਦਾ ਲੱਕ ਸਿੱਧਾ ਕਰਨਾ ਹੋਵੇ ਤੇ ਜਿਹੜੇ ਵੀ ਸੇਵਾਦਾਰ ਹੈ ਉਹਨਾਂ ਦਾ ਕਹਿਣਾ ਮੰਨਣਾ ਸੇਵਾਦਾਰ 'ਚ ਗੁਰੂ ਨੂੰ ਦੇਖੋ ਔਰ ਸੇਵਾਦਾਰਾਂ ਅੱਗੇ ਬੇਨਤੀ ਹੈ ਕਿ ਉਹ ਸੰਗਤ 'ਚ ਗੁਰੂ ਨੂੰ ਦੇਖੋ ਜਦ ਇੱਕ ਦੂਜੇ 'ਚ ਗੁਰੂ ਨੂੰ ਦੇਖੋਗੇ ਕ੍ਰੋਧ ਆਏਗਾ ਵੀ ਨਾ ਉਹ ਠੰਡਾ ਪੈ ਜਾਏਗਾ ਫਿਰ ਦੇਖੋ ਗੁਰੂ ਜੀ ਕਿੱਦਾਂ ਫਲ ਲਾਉਂਦੇ ਇੰਨੀ ਮੈਂ ਬੇਨਤੀ ਕਰਾਂਗਾ ਵੀਡੀਓ ਮੈਂ ਪਾਉਂਦਾ ਵਾਂ ਜਿੰਨਾ ਤੁਸੀਂ ਅੱਗੇ ਪ੍ਰਚਾਰ ਕਰ ਸਕਦੇ ਹੋ ਕਰੋ ਕਿ ਵੀਡੀਓ ਦੇਖੋ ਸੰਗਤ ਜੀ ਕਿਸੇ ਨੂੰ ਨਹੀਂ ਪਤਾ 1.5 ਸਾਲ ਤੋਂ ਸਾਡਾ ਕੰਮ ਨਹੀਂ ਚੱਲ ਰਿਹਾ ਪੇਟਿੰਗ ਦਾ ਕੰਮ ਬੰਦ ਹੈ ਮੈਂ 1 ਸਟਾਫ ਨਹੀਂ ਕੱਢਿਆ ਆਪਣੇ 95 ਦੀ ਪਾਲਿਸੀਆਂ ਕਰਾਈਆਂ ਹੋਈਆਂ ਜੋ ਵੀ ਸੀਗੇ ਸਾਰੇ ਫੰਡ ਕੱਢ ਕੱਢਕੇ ਸਾਰਿਆਂ ਨੂੰ ਤਨਖਾਹ ਦਿੱਤੀ ਕਿਸੇ ਨੂੰ ਨੌਕਰੀ ਤੋਂ ਨਹੀਂ ਕੱਢਿਆ ਛੁੱਟੀਆਂ ਦੇ ਵੀ ਪੈਸੇ ਆਪਣਾ ਕੱਟੀਆਂ ਨਹੀਂ ਕੁਛ ਐਨੁਅਲ ਲੀਵ ਤੱਕ ਨਹੀਂ ਕੱਟੀ ਮਾਲਕ ਕਰਵਾਉਂਦਾ ਹੈ ਇਹ ਬੱਸ ਵੀ ਕਿੱਦਾਂ ਜਾ ਰਹੀ ਹੈ ਪੈਸੇ ਕਿੱਦਾਂ ਆ ਰਹੇ ਕਿੱਦਾਂ ਗੁਰੂ ਜੀ ਗਾਹਕ ਭੇਜਦੇ ਕਿੱਦਾਂ ਕਸਟਮਰ ਆਉਂਦਾ ਕਿੱਦਾਂ ਹੁੰਦਾ ਕਿੱਦਾਂ ਮੈਂ ਮੈਨੇਜ ਕਰ ਰਿਹਾ ਵਾਂ ਲੋਨ ਲੈ ਰਿਹਾ ਕੁਛ ਵੀ ਕਰ ਰਿਹਾ ਕੰਪਨੀ ਵੀ ਚਲਾ ਰਿਹਾ ਗੁਰੂ ਮਹਾਰਾਜ ਨੇ ਮੇਰੀ ਐਡ ਵੀ ਪਵਾਈ ਕੰਪਨੀ ਦੇ ਵਿੱਚ ਉਹ ਮਸ਼ਹੂਰੀ ਵਾਸਤੇ ਨਹੀਂ ਹੈ ਉਹ ਗੁਰੂ ਮਹਾਰਾਜ ਦਾ ਹੀ ਹੁਕਮ ਹੈ ਕਿ ਵੀ ਪਾ ਦਿਓ ਕਮਾਂਡੋ ਕੇਟਰ ਤਾਂ ਪੂਰੇ ਵਰਲਡ ਦੇ ਵਿੱਚ 89 ਤੋਂ ਮਸ਼ਹੂਰ ਹੈ ਬਟ ਹੁਣ ਹਾਲਾਤ ਇਹੋ ਜਿਹੇ ਹੋ ਗਏ ਸਿਸਟਮ ਇਹੋ ਜਿਹਾ ਹੋ ਗਿਆ ਗੁਰੂ ਮਹਾਰਾਜ ਨੇ ਇਹ ਜੋ ਹੁਕਮ ਦਿੱਤਾ ਕੋਈ ਪਲੈਨਿੰਗ ਨਾਲ ਨਹੀਂ ਹੋਇਆ ਆਪਣੇ ਆਪ ਹੋਇਆ ਇੰਨਾ ਕਿ ਸੰਗਤ ਜੀ ਵੀਡੀਓ ਨੂੰ ਪੂਰਾ ਦੇਖੋ ਜੋ ਵੀ ਤੁਹਾਨੂੰ ਕਿਸੇ ਨੂੰ ਫੋਨ ਕਰਦਾ ਜਿੰਨਾ ਤੁਸੀਂ ਕਹਿ ਸਕਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰੋ ਬੈਲ ਆਈਕੋਨ ਦੱਬੋ ਤਾਂ ਕਿ ਤੁਸੀਂ ਮੇਰੀ ਅੱਗੇ ਬਾਹਾਂ ਬਣ ਕੇ ਇਹਨੂੰ ਦੱਸ ਸਕਦੇ ਹੋ ਇਹਦੇ 'ਚ ਕੋਈ ਕਿਸੇ ਦਾ ਮੋਟਿਵ ਨਹੀਂ ਹੈਗਾ ਕੋਈ ਕੁਛ ਨਹੀਂ ਹੈਗਾ ਇਹ ਗੁਰੂ ਮਹਾਰਾਜ ਤੈਅ ਕਰਦੇ ਆ ਅੱਜ ਦਾ ਸਤਸੰਗ ਇੱਕ ਛੋਟਾ ਜਿਹਾ ਸ਼ੇਅਰ ਕਰਾਂਗਾ ਇੱਕ ਆਂਟੀ ਜੀਰਕਪੁਰ ਤੋਂ ਸੀਗੇ ਉਹਨਾਂ ਦਾ ਜੀ ਮੈਨੂੰ ਫੋਨ ਆਇਆ ਅਤੇ ਉਸ ਤੋਂ ਪਹਿਲੇ ਸੀਟਾਂ ਕੈਂਸਲ ਹੋਈਆਂ ਉਹਨਾਂ ਕਿਹਾ ਆ ਜਾਓ ਤੁਸੀਂ ਉਹ ਆਂਟੀ ਇਹ ਬੈਠੇ ਅਤੇ ਆਂਟੀ ਨੂੰ ਦਿਖਾ ਦਿਓ ਆਂਟੀ ਨੂੰ ਇੰਨੀ ਭਾਜੜ ਪੈ ਗਈ ਕਿ ਆਂਟੀ 7 ਵਜੇ ਆ ਗਏ ਮੈਂ ਬਾਥਰੂਮ 'ਚ ਨਿਕਲਿਆ ਸੀਗਾ ਉਹ ਵੀ ਆਂਟੀਆਂ ਇਹ 3 ਆਂਟੀਆਂ ਸੀਗੇ ਮੈਂ ਜੈ ਗੁਰੂ ਜੀ ਕਿਹਾ ਮੈਂ ਕਿਹਾ ਜੀ ਕਹਿੰਦੇ ਅਸੀਂ ਪਾਰਕ 'ਚ ਬਹਿ ਜਾਂਦੇ ਮੈਂ ਕਿਹਾ ਪਾਰਕ 'ਚ ਕਿਉਂ ਬੈਠੋਗੇ ਥੱਲੇ ਦਫ਼ਤਰ 'ਚ ਬਿਠਾ ਤਾ ਮੈਂ ਥੋੜ੍ਹਾ ਜਿਹਾ ਸ਼ਾਵਰ ਤੋਂ ਬਾਅਦ ਫਰੈਸ਼ ਹੋਇਆ ਗੁਰੂ ਜੀ ਕਹਿੰਦੇ 7:30 ਵਜੇ ਜਿਹੜਾ ਉਹਨਾਂ ਨੂੰ ਭੋਗ ਲਗਵਾਉਣਾ ਸੀ ਗੁਰੂ ਜੀ ਨੇ ਮੇਰੇ ਮਨ 'ਚ ਇੰਸਟਰਕਸ਼ਨਸ ਦਿੱਤੀ ਮੈਂ ਉਹਨਾਂ ਨੂੰ ਭੋਗ ਲਗਵਾਉਣ ਵਾਸਤੇ ਭੇਜਿਆ ਉਹ 7 ਵਜੇ ਆ ਗਏ ਇਹ ਭਾਵਨਾ ਸੀ ਕਿ ਮੈਨੂੰ ਸੀਟ ਬੁੱਕ ਨਹੀਂ ਹੋਈ ਸੀ ਮੈਨੂੰ ਸੀਟ ਮਿਲ ਗਈ ਕਿਸੇ ਦੀ ਕਿੱਥੇ ਮੈਂ ਰਹਿ ਨਾ ਜਾਵਾਂ ਬੱਸ ਚੜ੍ਹ ਕੇ ਉੱਥੋਂ ਆਏ ਇਹ ਭਾਵਨਾ ਰੱਖੋ ਗੁਰੂ ਮਹਾਰਾਜ ਨੇ ਮੈਨੂੰ ਮੱਤ ਦਿੱਤੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਵੇਂ ਸਰਬਤ ਦਾ ਭਲਾ ਠੀਕ ਹੈ ਅਤੇ ਮੈਂ ਸਰਬਤ ਦੇ ਭਲਾ ਜਿੱਦਾਂ ਮੇਰਾ ਗੁਰੂ ਮਹਾਰਾਜ ਨੇ ਬਾਂਹ ਪਕੜੀ ਹੈ ਮੈਂ ਕਹਿੰਦਾ ਸਾਰਿਆਂ ਦੀ ਪਕੜੋ ਸਾਰਿਆਂ ਦੀ ਬਾਂਹ
पकड़ानी तुसी गुरु जी नू मान सकते हो पकड़ सकते हो पर जदों थोड़ा जिहा दुख तकलीफ आया गुरु जी नू छड़ दोगे। जिस दिन गुरु जी ने तुहानू फड़ लिया गुरु जी नहीं छड़नगे तुहानू। ओह कहिंदे जे मन चंगा ते नलके दा पानी भी चंगा। इहदे विच मैनू दस नहीं सकता कई वड्डे वड्डे मैं नाम नहीं लांगा स्कूल दे प्रिंसिपल्स दे भी फोन आए ਉਹ ਵੀ ਗੱਡੀ 'ਚ ਜਾਣਾ ਚਾਹੁੰਦੇ ਸੀਗੇ ਅੱਜ ਉਹ ਬੱਸ 'ਚ ਬੈਠੇ ਹੈ ਪਤਾ ਨਹੀਂ ਕਿਹੜੇ ਕਸ਼ਟ ਉਹਨਾਂ ਦੇ ਗੁਰੂ ਮਹਾਰਾਜ ਨੇ ਠੀਕ ਕਰਨੇ ਹੈ ਠੀਕ ਹੈ ਨਾ ਜੀ। ਔਰ ਇਹਨਾਂ ਸਾਰੇ ਚੀਜ਼ਾਂ ਦੇ ਪਿੱਛੇ ਇੱਕ ਬੁੱਕ ਸ਼ੋਪ ਹੈ ਮਾਡਰਨ ਬੁੱਕ ਸ਼ੋਪ ਜਿਨ੍ਹਾਂ ਦਾ ਮੈਨੂੰ ਬਹੁਤ ਯੋਗਦਾਨ ਹੈ ਮੇਰੇ 'ਤੇ ਬਹੁਤ ਵੱਡਾ ਅਹਿਸਾਨ ਹੈ ਮੇਰੇ ਦੁੱਖ ਸੁੱਖ 'ਚ ਮੇਰੇ ਨਾਲ ਉਹ ਖੜ੍ਹੇ ਹੋਏ ਹੈ। ਅਤੇ ਜਿਹੜੇ ਪ੍ਰਿੰਸੀਪਲ ਦਾ ਫੋਨ ਆਇਆ ਉਹ ਕਹਿੰਦੇ ਅਸੀਂ ਗੁਰੂ ਮਹਾਰਾਜ ਦੇ ਉਹਨਾਂ ਦੀ ਦੁਕਾਨ 'ਤੇ ਗਏ ਅਤੇ ਗੁਰੂ ਮਹਾਰਾਜ ਦਾ ਸਰੂਪ ਦੇਖਿਆ ਉਹ ਸੰਗਤ ਵਿੱਚ ਹੈ ਜੋ ਅਚਾਨਕੇ ਆਪਣਾ ਸਤਸੰਗ ਸ਼ੇਅਰ ਕਰ ਸਕਦੇ ਆ ਗੱਡੀ ਦੇ ਵਿੱਚ ਸਤਸੰਗ ਸੰਗਤ ਨਾਲ ਕਿੱਦਾਂ ਗੁਰੂ ਜੀ ਨੇ ਉਹਨਾਂ ਨੂੰ ਜੋੜਿਆ। ਅਤੇ ਮਾਡਰਨ ਵਾਲੇ ਸਾਡੇ ਨਾਲ ਮੈਂ ਜਦੋਂ ਸਕੂਲ 'ਚ ਜਾਂਦਾ ਸੀ ਨਾ ਮੈਂ 8ਵੀਂ ਤੱਕ ਹੀ ਪੜ੍ਹਿਆ ਸ਼ਿਵਾਲਿਕ ਪਬਲਿਕ ਸਕੂਲ 'ਚ ਪੜ੍ਹਿਆ। ਅਨਫੋਰਚੁਨੇਟਲੀ ਮੇਰੇ ਫਾਦਰ ਦਾ ਐਕਸੀਡੈਂਟ ਹੋ ਗਿਆ ਮੈਨੂੰ ਉਦੋਂ ਦਾ ਬਿਜ਼ਨਸ 'ਚ ਆਉਣਾ ਪੈ ਗਿਆ। ਅਤੇ ਉਦੋਂ ਦਾ ਅਸੀਂ ਸਕੂਲ ਦੀ ਜਿਹੜੀ ਕਿਤਾਬਾਂ ਮਾਡਰਨ ਬੁੱਕ ਸ਼ੋਪ 'ਤੇ ਜਿਹੜੇ ਹੁਣ ਮਿਸਟਰ ਰਕੇਸ਼ ਪੁੜੀ ਹੈ ਉਹਨਾਂ ਦੇ ਫਾਦਰ ਤੋਂ ਲੈਂਦੇ ਸੀ। ਇਹ ਨਾਤੇ ਕਦੋਂ ਦੇ ਜੁੜੇ ਹੈ ਕਦੋਂ ਦੇ ਮਿਲਾਏ ਹੋਏ ਹੈ ਇਹ ਉਹ ਮਹਾਰਾਜ ਮਾਲਿਕ ਜਾਣਦੇ ਹੈ। ਅੱਜ ਅਸੀਂ ਬਾਬਾ ਨਾਨਕ ਦੇਵ ਜੀ ਦੀ ਗੱਲ ਕਰਦੇ ਹਾਂ ਸ਼ਿਵ ਜੀ ਦੀ ਕਰਦੇ ਹਾਂ ਸਾਰੀ ਦੇਵਤੇ ਦਵਤੇ ਵਿੱਚ ਚਾਹੇ ਕੋਈ ਕਿਸੇ ਵੀ ਧਰਮ ਹੈ ਸਭ ਦੀ ਗੱਲ ਕਰਦੇ ਹਾਂ। ਮੇਰਾ ਮੰਨਣਾ ਕਿ ਵੀ ਹਰ ਧਰਮ ਦਾ ਆਦਰ ਕਰੋ ਅਤੇ ਜਿਹੜੇ ਧਰਮ ਨੂੰ ਤੁਸੀਂ ਮੰਨਦੇ ਹੋ ਉੱਥੇ ਜਾ ਕੇ ਨਮਨ ਕਰੋ ਠੀਕ ਹੈ ਜੀ। ਇਹ ਪਰਮਾਤਮਾ ਜੋੜਦਾ ਹੈ ਕੋਈ ਇਹ ਕਿ ਮੈਂ ਇਹ ਕਰ ਲਿਆ ਮੈਂ ਉਹ ਕਰਤਾ ਮੈਂ ਇਹ ਕਰਤਾ ਨਹੀਂ ਉਹ ਮਹਾਰਾਜ ਕਰਵਾਉਂਦੇ ਆ। ਮੇਰੀ ਜ਼ਿੰਦਗੀ 'ਚ ਹਰ ਮਿੰਟ 'ਚ ਸਤਸੰਗ ਹੁੰਦਾ ਹੈ ਉਹ ਸਤਸੰਗ ਆਂਟੀ ਦਾ ਵਿੱਚ ਹੀ ਰਹਿ ਗਿਆ ਕਿ ਬਈ ਆਂਟੀ ਨੇ ਭੋਗ ਲਗਵਾਇਆ ਦੇਖੋ ਨਾ ਇਹ ਉਹਨਾਂ ਦੀ ਭਾਵਨਾ ਸੀ। ਇਹ ਹੁਣ ਜਿਹੜੇ ਮੈਂ ਦੱਸਿਆ 48 ਘੰਟੇ ਇਹਦੇ 'ਚ ਕੀ ਹੋ ਰਿਹਾ ਸੀ ਸੰਗਤ ਫੋਨ ਕਰ ਰਹੀ ਸੀ ਕੋਈ ਪਹੁੰਚ ਰਿਹਾ ਸੀ ਹੁਣ ਵੀ ਸਵੇਰ ਦੇ ਫੋਨ ਚੱਲ ਰਹੇ ਇਹ ਰਸਤਾ ਕਹਾਂ ਸੇ ਆਏਗਾ ਕਿੱਧਰੋਂ ਮੁੜ ਜਾਊਂ ਚਾਹੇ ਵਿੱਚ ਹੀ ਬੈਠੇ ਆਂਟੀ ਸ਼ਾਇਦ ਹੱਸ ਰਹੇ ਉਹ ਹੀ ਕਰ ਰਹੇ ਹੋਣ ਕੋਈ ਕਹਿ ਰਿਹਾ ਕੋਈ ਕੁਛ ਕਹਿ ਰਿਹਾ ਕੋਈ ਕੁਛ ਕਹਿ ਰਿਹਾ। ਮੈਂ ਇੱਕ ਸੰਗਤ ਨਾਲ ਮੇਰੀ ਗੱਲ ਹੋਈ ਔਰ ਮੈਂ ਕੁਛ ਵੀਡੀਓ ਜਿਹੜੀ ਹੈ ਗੱਲ ਰਿਕਾਰਡਿਡ ਹੈ ਸਤਸੰਗ ਸ਼ੇਅਰ ਕਰਾਂਗਾ। ਅੰਕਲ ਮੇਰੇ ਨਾਲ ਸਤਸੰਗ ਸ਼ੇਅਰ ਕਰ ਰਹੇ ਫੋਨ ਕਰਕੇ ਉਹ ਕਹਿੰਦੇ ਅੰਕਲ ਮੈਂ ਤਾਂ ਇਹੀ ਨਹੀਂ ਸਮਝ ਆ ਰਹੀ ਕਿ ਤੁਸੀਂ ਇੰਨਾ ਹੈਂਡਲ ਕਰ ਰਹੇ ਹੋ ਤੁਸੀਂ ਸਭ ਨਾਲ ਹੱਸ ਕੇ ਗੱਲ ਕਰ ਰਹੇ ਹੋ। ਜੇ ਗਲਤੀ ਨਾਲ ਸੰਗਤ ਜੀ ਕਦੇ ਕਿਸੇ 'ਤੇ ਗੁੱਸਾ ਹੋ ਵੀ ਗਿਆ ਨਾ ਜੀ ਅਤੇ ਉਹਨੂੰ ਦਾਸ ਨੂੰ ਮਾਫ਼ ਕਰਨਾ ਉਹ ਗੁਰੂ ਜੀ ਦਾ ਹੀ ਹੁਕਮ ਹੋਏਗਾ। ਗੁਰੂ ਜੀ ਵੀ ਆਪਣੇ ਲਾਈਫ ਟਾਈਮ 'ਚ ਝਾੜ ਕੇ ਬਿਠਾ ਦਿੰਦੇ ਸੀ ਉਹ ਝਾੜਨਾ ਜਿਹੜਾ ਹੁੰਦਾ ਸੀ ਨਾ ਉਹਨਾਂ ਦੇ ਕਸ਼ਟ ਦੂਰ ਕਰਦੇ ਸੀ ਸੰਗਤ ਜੀ ਔਰ ਸੇਵਾਦਾਰ ਜੀ ਆਪਸ 'ਚ ਜੇ ਤੂੰ ਤੂੰ ਮੈਂ ਵੀ ਹੁੰਦੀ ਹੈ ਨਾ ਤਾਂ ਸਮਝੋ ਗੁਰੂ ਜੀ ਨੇ ਕਸ਼ਟ ਕੱਟੇ ਆ ਇੱਕ ਦੂਜੇ ਦੇ। ਇੰਨਾ ਹੀ ਕਹਿੰਦਾ ਹੋਇਆ ਥੋੜ੍ਹੀ ਜਿਹੀ ਲੇਟ ਹੋ ਗਈ ਸੰਗਤ ਪਤਾ ਨਹੀਂ ਇਹ ਕੁਛ ਤੈਅ ਨਹੀਂ ਸੀਗਾ ਅੱਜ ਦਾ ਪਿਛਲੀ ਵੀਡੀਓ ਪਈ ਹੁਣ ਕੁਛ ਹੋਰ ਪੈ ਜਾਣੀ ਹੈ ਇਸ ਦਾ ਐਕਸਪੀਰੀਅੰਸ ਜੋ ਮੈਂ ਸੋਚਦਾ ਉਹ ਹੁੰਦਾ ਨਹੀਂ ਔਰ ਜੋ ਹੁੰਦਾ ਉਹ ਗੁਰੂ ਜੀ ਇੱਕ ਇੱਕ ਮਿੰਟ 'ਤੇ ਅਹਿਸਾਸ ਕਰਾਉਂਦੇ ਆ ਕੀ ਸੋਚਿਆ ਸੀ ਕੀ ਹੋਇਆ ਕੀ ਸੋਚਿਆ ਸੀ ਔਰ ਫਿਰ ਦਿਖਾਉਂਦੇ ਗੁਰੂ ਜੀ ਦੇਖਿਆ ਤੂੰ ਕੁਛ ਨਹੀਂ ਹੈ ਮੈਂ ਕਰ ਰਿਹਾ ਮੇਰਾ ਮੁਝਮੇ ਕੁਛ ਨਹੀਂ ਜੋ ਕੁਛ ਹੈ ਸਭ ਗੁਰੂ ਜੀ ਦਾ ਹੈ। ਇੰਨਾ ਹੀ ਕਹਿੰਦੇ ਹੋਏ ਯਾਤਰਾ ਮੰਗਲ ਰਵੇ ਮੇਰੀ ਗੱਡੀ ਨਾਲ ਹੋਏਗੀ ਹੁਣ ਆਪਾਂ ਜ਼ਿਆਦਾ ਲਿਸਟਾਂ ਦੀ ਚੈਕਿੰਗ 'ਚ ਪੈਣਾ ਨਹੀਂ ਜੋ ਆ ਗਏ ਬੈਠ ਕੇ ਨਹੀਂ ਹੋਏ 4 ਕੁ ਬੰਦੇ ਸਾਡੀ ਗੱਡੀ 'ਚ ਬਹਿ ਸਕਦੇ ਮੈਂ ਉਹਦੇ 'ਚ ਬਿਠਾ ਲਵਾਂਗਾ ਜੇ ਨਹੀਂ ਵੀ ਬੈਠੇ ਇੱਕ ਦੂਜੇ ਨਾਲ ਐਡਜਸਟ ਕਰੋ ਇਹ ਗੁਰੂ ਪਰਿਵਾਰ ਹੈ ਉਹ ਜਿੱਤ ਜਾਏਗਾ ਜਿਹੜਾ ਖੁਦ ਖੜਾ ਹੋ ਕੇ ਕਹੇਗਾ ਬੈਠੋ ਮੈਂ ਖੜਾ ਹੋ ਕੇ ਚਲੇ ਜਾਵਾਂਗਾ। ਜੈ ਗੁਰੂ ਜੀ ਜੈ ਗੁਰੂ ਜੀ। ਹੁਣ ਬਸ ਆਪਾਂ ਮੈਂ ਗੱਡੀ ਅੱਗੇ ਲਗਾ ਰਿਹਾ ਨਾਲ ਨਾਲ ਚੱਲਾਂਗੇ ਔਰ ਇਸ ਯਾਤਰਾ ਦੇ ਵਿੱਚ ਇੱਕ ਸੰਗਤ ਨਾਗਪੁਰ ਤੋਂ ਕਾਰ 'ਤੇ ਆਈ ਹੈ ਅੱਜ ਤੋਂ ਕੁਛ ਸਾਲ ਪਹਿਲੇ ਉਹਨਾਂ ਦਾ ਮੈਨੂੰ ਫੋਨ ਆਇਆ ਮੈਂ ਵੈਸੇ ਪਹਿਲੇ ਵੀ ਦੱਸਿਆ ਮੇਰੇ ਕੋਲ 3 ਕਾਰਾਂ ਹੈ ਮੇਰਾ ਸਭ ਕੁਛ ਵਿਕ ਗਿਆ ਕਾਰ ਜਾਇਦਾਦ ਸਭ ਕੁਛ ਵਿਕ ਗਿਆ ਮੈਨੂੰ ਦੁਬਾਰਾ ਗੱਡੀ ਨਹੀਂ ਮਿਲ ਸਕਦੀ ਸੀ। ਗੁਰੂ ਮਹਾਰਾਜ ਨੇ ਕਿੱਦਾਂ 3 ਗੱਡੀਆਂ ਦਿੱਤੀਆਂ ਉਹ ਗੁਰੂ ਜੀ ਦੀ ਗੱਡੀਆਂ ਠੀਕ ਹੈ ਨਾ ਜੀ ਉਹ ਗੁਰੂ ਪਰਿਵਾਰ ਦੀ ਗੱਡੀਆਂ ਮੈਨੂੰ ਬਾਹਰੋਂ ਕਿਸੇ ਦਾ ਫੋਨ ਆ ਜਾਂਦਾ ਮੈਂ ਗੁਰੂ ਜੀ ਦਾ ਹੁਕਮ ਮੰਨ ਕੇ ਆਪਣੀ ਗੱਡੀ ਉਹਨਾਂ ਨੂੰ ਭੇਜ ਦਿੰਦਾ ਡੁਗਰੀ ਬੰਦਰ ਵਾਸਤੇ। ਇਹ ਸੰਗਤ ਕਦੀ ਪਿੱਛੇ ਗਈ ਹੋਣੀ ਮੈਂ ਤਾਂ ਕਦੀ ਮਿਲਿਆ ਵੀ ਨਹੀਂ ਉਹ ਹੁਣ ਡੁਗਰੂ ਆਪਣਾ ਨਾਗਪੁਰ ਤੋਂ ਗੱਡੀ 'ਤੇ ਆਏ ਹੈ ਚਾਵਲਾ 'ਚ ਉਹ ਕਹਿੰਦੇ ਸੀ ਅਸੀਂ ਮਿਲਾਂਗੇ ਅਤੇ ਉੱਥੋਂ ਸਾਡੇ ਨਾਲ ਚਾਵਾਂਗੇ ਹੁਣ ਮੈਂ ਦੇਖਦਾ ਕਿਉਂਕਿ ਕਾਰ ਵੀ ਫੁੱਲ ਹੋ ਗਈ
कि बस भी फुल हो गई, उन्हों की गड्डी अपने आप चले जाएगी। और संगत जी उन्होंने मैं अच्छ सवेरे फोन किया, कहते अंकल साडा ई पास भी हो गया तो हो सकता है असं अपनी गड्डी नाल लै जाएंगे। तो मालिक और नागपुर तो की सोच के आए, मैं की सोचा, मालिक ने की सोचा, सी मालिक नु पता है इस वक्त मैं की करना। जय गुरु जी, जय गुरु जी। एक गड्डी साड़ी जा रही है, असीं उहदे च दो तीन सीटां बिठा सकदे हां। हां जी, हां जी, पता की है उत्थे फिर सारी गड्डियां किथे खड़ियां हो जांदी, कारां दी पार्किंग होर है। और उत्थे आंटी अंकल एक चीज मैं दसनी भुल गया, पिछली बार मैं उत्थे अनाउंसमेंट की सी, मैं हुणे कर दिंदा क्योंकि उत्थे शायद ना कर पावां। उत्थे गुरु जी दी आश्रम दी जिहड़े सेवादार है उह मैनेज कर, पिछली बार 10,000 प्लस संगत सी। ते वापसी च मैं संगत नूं पुछया कईआं नूं किन्नी क संगत सी, उह कहिंदा 400-500 होएगी। इह मैनेजमेंट है, कोविड दे नॉर्म्स है, उह इदां मैनेज करदे आ कि भई अंदर क्राउड ना होवे, सरकार दे नियम टुटण नाल तय गुरु महाराज करदे जिद्दां आपां पहुंचना, जिहड़ी संगत पहले पहुंचेगी, बसां कित्थे होर खड़ियां हुंदियां, कारां दे 4-5 पॉइंट है, अगे कम्युनिकेशन होंदी है कि इन्नी संगत निकल गई, इन्नी आ जाओ। ते जे किसी नूं दुख तकलीफ कष्ट पिया भी ना जी, उह तुहाडे दुख कढ़णगे। विच मैनूं किसी ने कहा कि पता नहीं मैनूं कोई, मैं बीमारी हूं भुल गया कि मैनूं यह बीमारी, मैं क्या चिंता ना करो, गुरु जी तां इलाज करदे आ। संगत जी पिछले 6 महीने तो मेरे MRI हो रहे हैं, मेरे शरीर दे विच गुरु जी ने मैनूं बन्न के रखिया किसी वजह नाल, क्योंकि सब नू पता समेत सिंह सैनी का रौला पिया, तो उन्हें मेरी जिंदगी बर्बाद की सी। गुरु जी ने मैनू बन के, उन्होंने हर पासों राहत मिल रही है, हर पासों लोग परेशान है, मैनू कोई परेशानी नहीं, मैं वह बुरा नहीं सोचता। मैं तो फिर भी गुरु जी ने कहना उन्होंने मोदी देना, पर जे गुरु जी ने वह कल्याण मेरे तो करवाना है, वो कर्मा की उन्होंने सजा दिलवानी है। तो मेरे नाल जो अत्याचार उन्हें किया है वह इन्ना डॉक्यूमेंटेड है, वह कंट्री के प्रेजिडेंट न, कंट्री दे प्राइम मिनिस्टर्स नू, चीफ जस्टिस नू, चीफ जस्टिस हाई कोर्ट नू, मैं 2008 तो किताबा लिख लिख के भेजे हुए हैं, सब डाकूमेंटेड है। हर चीज का अंत करने लिए परमात्मा किसी नू इस दुनिया च भेजदा है। कंस का अंत करना होना सी ते कृष्ण महाराज का अवतार होया सी, उन्हें दोनों नू एक जेल च बंद करता, जे वह नहीं होना सी ते अलग अलग जेल च बंद कर देंदा ते अवतार ही नहीं होना सी। पर परमात्मा बुद्धि भ्रिष्ट करा देंदा जो काम कराना। मैं अपने आप नूं कोई अवतार नहीं दस रहा, मैं ते बहुत निमाना जिहा पापां दा भरिया होया, माफ़ी चाहना, पर गुरु महाराज ने मैनू लगता है कि भई उन्हें अच्छे काम भी किए हैं, भैड़े भी इन्ने किए हैं कि भी पुछो ना। तो जिहड़े अच्छे काम किए सीगे उहनूं अहुदे मिले, हुण उहदे भैड़े कामां दा नतीजा है उन्होंने भुगतना पेगा कि इन्नी टॉप पोस्ट से लैके अज वो चोरा वगू लुकिया फिरता है, अदालतां उन्हें रिलीफ दे रही, वजह की उन्हें सारी अदालतों के सारे मिनिस्टर के चीफ मिनिस्टर के डाटे कट्ठे किए हुए गफले वो को, इस करके उतो सारे डर रहे हैं। यह दास ने कोई गफला किया नहीं, कोई पाड़ा काम किया नहीं, है डरता नहीं, गुरु ने बांह पकड़ी है। जय गुरु जी, जय गुरु जी, मेरे गुरु जी, तन तन मेरे गुरु जी, तन तन मेरे गुरु जी, वाह वाह मेरे गुरु जी, वाह वाह मेरे गुरु जी, वाह वाह मेरे गुरु जी। जय गुरु जी। गुरु जी के हुक्मों से सेकंड सेवा डुगरी मंदिर की रवानगी होने लगी है, और एक बस आज डुगरी जाएगी, दूसरी बद्दी जाएगी प्राइवेट सत्संग में। गुरुजी अंग संग रह के दोनों गाड़ियों का और सारी संगत का आनंद मंगल यात्रा सफल कराएंगे और अच्छे दर्शन होने की संभावना रखते हैं। बाकी जो कुछ गुरुजी करते हैं वो
आज के लिए या आगे के लिए गुरु जी ध्यान रख के करते हैं और जो कुछ होता है वो ये बस डुगरी मंदिर के लिए है और ये टेम्पू ट्रैवल बद्दी के लिए है जो कि एक प्राइवेट संगत है और गुरुजी की रहमत से डुगरी वाली बस और ये गाड़ी में संगत चल पड़ी है और मंदिर की संगत आंटी के साथ थोड़ी देर बाद रवाना हो जाएगी। जय गुरु जी, लव यू गुरु जी, शुक्राना गुरु जी। जय गुरु जी। कंफर्टेबल हो मेरे गुरु जी, बच गया दो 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 ड्राइवर नु दो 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 और लो ये और लो प्रसाद मेरे खत्म करना है प्रसाद जी तुसी है बेशक दो दो ले लो डबल डबल लो मुझे एडजस्टमेंट करनी पड़ेगी आपके साथ जय गुरु जी आजो अंकल आ जाए कि थोड़ा एक मेरा आजो एक तुसी लो मेरा पकड़ लो आप जय गुरु जी संगत जी एक बस डुगरी गई सी ते एक बस बद्दी गई सी गुरु जी दा चमत्कार देखो बद्दी दा रस्ता पौने घंटे दा सी डुगरी दा ढाई घंटे दा दोनों बसा तकरीबन कठियां चलियां सी और कठियां ही पहुंच गईयां
5 10 मिनट का फर्क सीगा बस दे विच जान च और 5 10 मिनट के फर्क च वापस पहुंच गए। जय गुरु जी।